ਤਸਵੀਰਾਂ ਦੇ ਵਿੱਚ ਦਿਖ ਰਹੀ ਗੱਡੀ ਤੁਹਾਨੂੰ ਸਹੀ ਸਲਾਮਤ ਦਿਖ ਰਹੀ ਹੋਵੇਗੀ, ਪਰ ਜ਼ਿਆਦਾ ਦੇਰ ਤੱਕ ਇਹ ਸਲਾਮਤ ਨਹੀਂ ਰਹੇਗੀ, ਕਿਉਂਕਿ ਇਸ ਗੱਡੀ ਦੇ ਮਾਲਕ 'ਤੇ ਕੁਝ ਲੋਕ ਹਮਲਾ ਕਰਨ ਆਉਂਦੇ ਨੇ। ਤਾਂ ਮਾਲਕ ਤਾਂ ਘਰ ਦੇ ਅੰਦਰ ਹੈ, ਪਰ ਗੱਡੀ ਘਰ ਦੇ ਬਾਹਰ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ। ਤਾਂ ਇਹਨਾਂ ਬਦਮਾਸ਼ਾਂ ਨੇ ਪਹਿਲਾਂ ਤਾਂ ਘਰ ਦੇ ਵੱਲ ਇੱਟਾਂ ਮਾਰੀਆਂ, ਜਿਸ ਵਿੱਚ ਇੱਕ ਬੱਚਾ ਜ਼ਖਮੀ ਹੋ ਗਿਆ, ਅਤੇ ਇਹਨਾਂ ਦਾ ਮਨ ਨਹੀਂ ਭਰਿਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੀ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਤਾਂ ਛੋਟੇ ਰੋੜੇ ਇੱਟਾਂ ਮਾਰ ਰਹੇ ਸੀ, ਬਾਅਦ ਦੇ ਵਿੱਚ ਇਹਨਾਂ ਨੇ ਜਿਹੜੀ ਗਲੀ ਦੇ ਵਿੱਚ ਇੰਟਰਲੋਕ ਟਾਈਲਾਂ ਹੁੰਦੀਆਂ ਨੇ ਉਹ ਚੱਕ ਚੱਕ ਕੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਰਕੇ ਪੂਰੀ ਗੱਡੀ ਨੁਕਸਾਨੀ ਗਈ ਹੈ। ਬੋਨਟ, ਮੂਹਰਲਾ ਸ਼ੀਸ਼ਾ, ਸਾਈਡ ਵਾਲਾ ਸ਼ੀਸ਼ਾ, ਪਿਛਲਾ ਸ਼ੀਸ਼ਾ, ਸਾਰੇ ਸ਼ੀਸ਼ੇ ਭੰਨਤੇ ਨੇ ਗੱਡੀ ਦੇ। ਕਾਫੀ ਨੁਕਸਾਨ ਹੋਇਆ ਇਹ ਗੱਡੀ ਦੇ ਮਾਲਕ ਨੂੰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸ਼ਿਮਲਾਪੁਰੀ ਦੇ ਅਧੀਨ ਆਉਂਦੇ ਮੌਜੀ ਕਲੋਨੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਆ। 30 ਤੋਂ 40 ਹਥਿਆਰਬੰਦ ਬਦਮਾਸ਼ ਘਰਾਂ ਦੇ ਉੱਪਰ ਇੱਟਾਂ ਪੱਥਰ ਮਾਰ ਕੇ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਇਸ ਝਗੜੇ ਦੀ ਆਖਿਰਕਾਰ, ਇਸ ਹਮਲੇ ਦੀ ਆਖਿਰਕਾਰ ਵਜ੍ਹਾ ਕੀ ਹੈ, ਤਾਂ ਤੁਸੀਂ ਹੈਰਾਨ ਰਹਿ ਜਾਵੋਗੇ। ਦਰਅਸਲ ਇਹ ਨੌਜਵਾਨ ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਹਮਲਾ ਕਰਦੇ ਹੋਏ ਦਿਖਾਈ ਦੇ ਰਹੇ ਨੇ, ਇਹ ਇੱਕ ਕੁੜੀ ਦੇ ਨਾਲ ਛੇੜਛਾੜ ਕਰ ਰਹੇ ਸੀ। ਤਾਂ ਇਸ ਘਰ ਦੇ ਮਾਲਕ ਨੇ, ਇਸ ਗੱਡੀ ਦੇ ਮਾਲਕ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਸ ਫਿਰ ਕੀ ਸੀ, ਉਹ ਗੱਡੀ ਦੇ ਮਾਲਕ ਮਗਰ ਪੈ ਗਏ। ਫਿਰ ਦੇਖ ਹੀ ਸਕਦੇ ਹੋ ਕਿ ਗੱਡੀ ਦਾ ਕੀ ਹਾਲ ਕੀਤਾ ਹੈ। ਇਸ ਹਮਲੇ ਦੇ ਵਿੱਚ ਇੱਕ ਬੱਚਾ ਵੀ ਜ਼ਖਮੀ ਹੋ ਗਿਆ। ਪੀੜਿਤ ਵਿਅਕਤੀਆਂ ਨੇ ਦੱਸਿਆ ਹੈ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਪਿੱਛੇ ਕਿਸੇ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ ਅਤੇ ਇੱਕ ਕੁੜੀ ਨੂੰ ਵੀ ਛੇੜਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਇਹਨਾਂ ਨੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ। ਬਸ ਉਹਦਾ ਹੀ ਬਦਲਾ ਲੈਣ ਲਈ ਇਹਨਾਂ ਬਦਮਾਸ਼ਾਂ ਨੇ ਦੇਖੋ ਗੱਡੀ ਦਾ ਅਤੇ ਮਾਲਕ ਦੇ ਘਰ ਦਾ ਕੀ ਹਾਲ ਕਰ ਦਿੱਤਾ। ਪੂਰੀ ਤਰੀਕੇ ਦੇ ਨਾਲ ਇੱਟਾਂ ਮਾਰੀਆਂ ਗਈਆਂ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਤਾਂ ਇਸ ਉੱਪਰ ਪੁਲਿਸ ਦੀ ਕੀ ਕਾਰਵਾਈ ਹੋਵੇਗੀ, ਕੀ ਹੈ ਪੀੜਤਾਂ ਦੇ ਬਿਆਨ, ਆਓ ਜਾਣਦੇ ਹਾਂ। ਮਾਮਲਾ ਰਾਤੀ ਮੈਂ ਆ ਰਿਹਾ ਸੀ ਇੱਧਰੋਂ ਦੀ ਡੱਬਾ ਰੋਡ ਤੋਂ, ਅਤੇ ਕਿਸੇ ਲੜਾਈ ਹੋ ਰਹੀ ਸੀ, ਲੇਡੀਜ਼ ਨੂੰ ਕੁੱਟਦੇ ਪਏ ਸੀ ਉਹ, ਅਤੇ ਮੈਂ ਤਾਂ ਪੁੱਛਿਆ ਸੀ ਉਹਨੂੰ, ਹੁਣ ਮੇਰੇ ਹੱਥ ਚੁੱਕਦਾ, ਮੇਰੇ ਨਾਲ ਫਰੈਂਡ ਸੀ ਇੱਕ ਮੇਰਾ, ਉਹਦੇ ਹੱਥ ਚੁੱਕਦਾ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀ ਆਈ, ਇੱਟਾਂ ਮਾਰੀਆਂ ਉਹਨਾਂ ਨੇ, ਮੈਂ ਭੱਜ ਲਿਆ ਉੱਥੋਂ ਦੀ, ਗੱਡੀ ਲੈ ਕੇ ਮੈਂ ਨਿਕਲ ਗਿਆ ਉੱਥੋਂ ਦੀ, ਮੇਰੇ ਪਿੱਛੇ ਪਿੱਛੇ ਆ ਗਏ ਉਹ। ਉਸ ਆਉਣ ਤੋਂ ਬਾਅਦ ਇੱਥੇ ਆ ਗਏ, ਮੈਂ ਫੜ ਲਿਆ ਇਹਨਾਂ ਨੂੰ, ਮੈਂ ਕਿਹਾ ਭਾਅ ਜੀ, ਕਹਿੰਦਾ ਸੋਰੀ, ਮੈਂ ਮੇਰੀ ਵੋਟੀ ਆਈ ਹੋ, ਮੈਂ ਕਿਹਾ, ਕਹਿੰਦੇ ਰਹਿਣ ਦੋ ਛੱਡ ਪਰੇ, ਅਸੀਂ ਆ ਗਏ ਘਰੇ ਵੜ ਗਏ, ਅਤੇ ਉੱਥੋਂ ਦੀ ਫਿਰ ਨਿਕਲ ਗਏ। ਫਿਰ 40-50 ਬੰਦੇ ਆਏ ਨੇ ਹਥਿਆਰਾਂ ਨਾਲ, ਆਏ ਨੇ ਬੜੇ, ਮੈਂ ਡੱਬ 'ਚ ਵੀ ਲੱਗੇ ਸੀ ਇੱਦਾਂ ਦਾ ਕਰਨ ਵਾਸਤੇ, ਡੱਬ ਵਿੱਚ ਵੀ ਕੱਢਦੇ ਫਿਰਦੇ ਸੀ ਕੁਛ ਬੰਦੂਕ ਬੰਦੂਕ, ਇੱਟਾਂ ਉੱਟਾਂ ਮਾਰੀਆਂ, ਗੱਡੀ ਤੋੜ ਗਏ, ਘਰ ਦੇ ਅੰਦਰ ਇੱਟਾਂ ਮਾਰੀਆਂ ਬੋਰੀਆਂ, ਕੰਧ ਟੱਪਰ ਦੇ ਫਿਰਦੇ ਪਏ ਸੀ, ਹਾਂ ਬੱਚੇ ਸੱਟ ਲੱਗ ਗਈ ਇੱਕ ਦੇ ਸਿਰ 'ਤੇ, ਜਾਨੀ ਨੁਕਸਾਨ ਨਹੀਂ, ਬੱਚੇ ਦੇ ਲੱਗੀ, ਉਹਦਾ ਪਰਚਾ ਕਟਾਇਆ। ਹਾਂਜੀ, ਟੋਟਲ ਹੋਣੇ ਆ ਜੀ 30-40 ਬੰਦੇ ਹੋਣੇ ਆ, 8-9 ਤਾਂ ਇੱਥੇ ਆਏ ਨੇ ਜੀ ਬੀਟੀ 'ਚ। ਹਾਂਜੀ, ਗੱਡੀਆਂ 2 ਤੋੜ ਗਏ ਜੀ, ਹਾਂਜੀ ਇੱਕ ਪਿੱਛੇ ਆਇਆ, ਕਿਉਂਕਿ ਮੇਰੀ ਤੋੜ ਗਿਆ। ਹਾਂਜੀ ਹਾਂਜੀ, ਰਾਤੀ ਕੀਤੀ ਸੀ ਮੈਂ, ਰਾਤੀ ਕਰਕੇ ਆਇਆ 12 ਵਜੇ 1 ਵਜੇ, ਹਾਲੇ ਤੱਕ ਨਹੀਂ ਆਏ ਉਹ, ਨਹੀਂ ਸਵੇਰੇ ਵੀ ਕੀਤਾ, ਕਹਿੰਦਾ 4 ਵਜੇ ਆਵਾਂਗੇ ਅਸੀਂ। ਇਸ ਵੇਲੇ ਟਾਈਮ ਕਿੰਨਾ ਹੋ ਗਿਆ? ਹੁਣ ਹੋ ਗਿਆ ਜੀ 2 ਵਜ ਗਏ ਨਾ, 2-3 ਮਤਲਬ 12 ਘੰਟੇ ਹੋ ਗਏ ਕੁਲ ਕੰਪਲੇਨ ਨੂੰ। 12 ਵਜ ਗਏ, ਹਾਂਜੀ 12 ਵਜ ਗਏ, ਹਾਂਜੀ 12 ਘੰਟੇ ਹੋ ਗਏ। ਭਾਈ ਮਾਮਲਾ ਕੀ ਹੋਇਆ? ਦੇਖੋ ਜੀ, ਇਹ ਮੁੰਡੇ ਜਿਹੜੇ ਸੀਗੇ, ਬਈ ਇਹਨੇ ਗੁੰਡਾਗਰਦੀ ਚੰਗੀ ਕੀਤੀ ਹੈ ਮੁਹੱਲੇ 'ਚ, ਅਤੇ ਪਿੱਛੇ ਵੀ 3-4 ਘਰਾਂ 'ਚ ਇਹਨੇ ਇੱਟਾਂ ਉੱਟਾਂ ਮਾਰੀਆਂ, ਉੱਥੇ ਵੀ ਗੱਡੀ ਦਾ ਸ਼ੀਸ਼ਾ ਤੋੜ ਗਏ ਨੇ, ਇਹ ਇੱਥੇ ਵੀ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਹੈ। ਇਹ ਤਾਂ ਸ਼ੁਕਰ ਕਰੋ ਕਿ ਬਾਹਰ ਨਹੀਂ ਹੈਗਾ ਸੀ, ਅਤੇ ਸਾਰਿਆਂ ਨੂੰ ਆ ਦੇਣਾ ਸੀ ਉਹਨਾਂ ਨੇ, ਤਲਵਾਰਾਂ ਨਸ਼ਾ ਨੁਸ਼ਾ ਪੂਰਾ ਕੀਤਾ ਹੋਇਆ ਸੀ ਜੀ ਉਹਨਾਂ ਨੇ, ਪੂਰੀ ਉਹਨਾਂ ਨੇ ਐਦਾਂ ਗੁੰਡਾਗਰਦੀ ਮਚਾਈ ਨਾ, ਤੁਸੀਂ ਦੇਖੋ ਵੀਡੀਓ 'ਚ ਦੇਖ ਰਹੇ ਹੋ, ਸਾਰਾ ਪਤਾ ਲੱਗ ਜੂਗਾ ਤੁਹਾਨੂੰ। ਅਸੀਂ ਤਾਂ ਉਸੇ ਟਾਈਮ ਕੀਤੀ ਸੀ, PCR ਵਾਲਾ ਆਏ ਸੀ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਨਹੀਂ ਆਇਆ, ਉਸ ਤੋਂ ਬਾਅਦ ਹਾਲੇ ਤੱਕ 12 ਵਜੇ ਕੋਈ ਨਹੀਂ ਆਇਆ।
ਹਾਂਜੀ ਹਾਂਜੀ, ਉਹਨਾਂ ਸਾਰਾ ਕੁਝ ਫੋਟੋ ਹੈਗੀ ਉਹਨਾਂ ਦੀ, ਉਹਨਾਂ ਦਾ ਇੱਥੇ ਮੋਬਾਈਲ ਗਿਰ ਗਿਆ, ਉਹ ਵੀ ਪਿਆ, ਸਾਰਾ ਕੁਛ ਹੈਗਾ, ਹਰ ਚੀਜ਼ ਹੈਗੀ ਹੈ। ਪੂਰਾ ਮੱਲਾ, ਪੂਰੇ ਬੰਦੇ ਸਾਰੇ ਪਰੇਸ਼ਾਨ ਨੇ ਜੀ, ਪੂਰਾ ਮੱਲਾ। ਇਹ ਤਾਂ ਪੂਰੀ ਗੁੰਡਾਗਰਦੀ ਹੋ ਗਈ ਇਸ ਟਾਈਮ, ਤਾਂ ਕਿਸੇ ਨੇ ਮਾਰ ਜਾਣਗੇ ਤਾਂ ਰਾਤੀ ਰੁਤੀ ਆ ਕੇ।